अजीत वैब टीवी देखने वाले सारे दर्शकों का स्वागत है। दोस्तों मैं हाँ स्वर्ण सिंह टैणा, तो हर हफ्ते की तरह प्रोग्राम खबरों के आर पार लैके हाजिर हाँ। तो हर हफ्ते की तरह ही साढ़े स्टूडियो के उगे पत्रकार जनाब सतनाम सिंह माणक जी अपने ने पर माणक साहब के कोलों खबरों के उत्ते टिप्पणियां लैण तो पहला कि खबर ने इहदे वल पंछी झात पाउने आ। आपां जाणदे आ कि न्यूयॉर्क के अतवादी हमला होया ते कई लोगों की उत्थे मौत हुई है। इस तों इलावा जेकर असीं गल करिए माणयोग सुप्रीम कोर्ट की तो उहदे वल्लों एक गल कही गई है कि क्यों ना दागी नेता ने जिहड़े इन्हां दे उत्ते उम्र भर दे लई चोण लड़न दे उत्ते पाबंदी लगा दित्ती जावे। जेकर असीं गल करिए पंजाब दे नाल व्यवस्था तो सुखपाल सिंह खहरा नूं फाजिलका की एक अदालत दे वल्लों समन जारी किए गए हैं जिहदे करके आम आदमी पार्टी कसूती फसी है। गल जेकर कांग्रेस की करिए तो पंजाब दे विच जो जो कुछ पिछले कुछ क समय तो चल रहा इहदे बारे तो आप सारे जानते हैं, पर प्रताप सिंह बाजवा जिहड़े कि राज्यसभा के मैंबर ने वह नाखुश ने अपनी ही सरकार तो उन्होंने 10 दे विचों कैप्टन सरकार नूं 5 नंबर दिते ने। तो कुछ एक होर भी खबरां ने माणक साहब, पहले तुहाडा स्वागत है। शुक्रिया जी। माणक साहब, न्यूयॉर्क के अतवादी हमला होया, ये कोई पहला हमला नहीं, इस तो पहला भी वक् वक् थावां दे उत्ते इस तरीके नाल अतवादी हमले होंदे रहिंदे ने, बड़ी मंदभागी गल आ, की कहना चाहोगे इस बारे? टैणा जी, जिस तरह तुसीं जिक्र कीता हुण दा दुनिया दा कोई भी हिस्सा जिहड़ा कोई भी देश सुरक्षित नहीं रहा जिथे अतवादी हमले ना होए होण जां अतवादी हमला करन दी समर्था ना रखदे होण। कमंतरी पद्धर ते जिहड़ा अतवाद आ, खास करके जिहड़ा इस्लामिक अतवाद आ, जिहड़ा इस्लाम दे नां ते अतवाद कीता जा रहा, भावें ये नहीं कह सकते असीं कि सारे मुसलमान जिहड़े अतवादी आ, पर इस्लाम धर्म नूं वरत के जिहड़ा अतवाद किया जा रहा कौमांतरी पद्धर से, वह एक बहुत वड्डी चुनौती बन गया है। बाकी जिहड़े सारे देशों का प्रतिकर्म आ, वो अज भी जिहड़ा कोई सांझा प्रतिकर्म नहीं है, वखरा वखरा प्रतिकर्म आ। अज भी बहुत सारे अजिहे देश हैगे आ जिहड़े अतवादियों नूं पनाह दिंदे आ, अतवादियों नूं उत्साहित करदे आ, अतवादियों नूं अपने राजनीतिक अते सुरक्षा दे आदेशां लई वरतदे आ दूजे देशां दे खिलाफ। सो इस तरह का भंबलभूसा पिया होया अमरीका वर्गे देश दे अंदर, भावें 9/11 तो बाद बहुत घट अतवादी हमले होए आ, पर फिर भी पिछले कुछ सालों च 2-3 छोटिया बड़िया घटनावां वापरियां। अमरीका नूं दूजे देशों नूं नाल लैके एक सांझी जिहड़ी आ राय बना के, सांझी रणनीति बना के इस जिहड़ा वर्तारा इहदा मुकाबला करन लई अगे आउणा चाहीदा। जे जिस तरह वख वख देश इस वेले कर रहे हैं कि जिहड़ा कुछ देशों लई कुछ अतवादी चंगे आ, कुछ देशों लई कुछ अतवादी माड़े आ, इस तरह का वतीरा जिहड़ा आ वह बदलना चाहिए, देशों को कोई सांझी राय तो सांझी रणनीति बना के इस चुनौती का मुकाबला करना चाहिए। बाकी नहीं तो इस तरह दी घटनावां जिहड़ियां वह वापरदियां रहणगियां, इन्हां नूं पूरी तरह रोकना किसी भी देश लई संभव नहीं हुंदा जदों तक पूरा विश्व भाईचारा ये खिलाफ खड़ा नहीं हुंदा। जी माणक साहब, साका नीला तारा दे विच बरतानिया की भूमिका के बारे होर सवाल उठ रहे हैं, तुहाडा बतौर पत्रकार की नज़रिया ये बारे कि जो जो सवाल उठ रहे हैं कि ये वाजब ने जां फिर गैर वाजब? टैणा जी, हुण लगभग ये गल साबित हो चुकी है कि साका नीला तारा की व्योंतबंदी करन दे विच भारत की सरकार ने जड़ी बरतानिया की सरकार तो मदद ली सी, खास करके उत्थे दियां खुफिया एजेंसियां तो मदद ली गई सी, और ये मदद जड़ी उस वेले की प्रधानमंत्री सी थैचर नूं इंदिरा गांधी वालों बेनती करन ते ये मदद ली गई सी। बरतानिया दे विच बरतानिया दे सियासतदान पिछले काफ़ी समय तो ये मंग करते आ रहे हैं कि इस बारे बरतानिया ने की रोल अदा किया, भारत की सहायता की है, इसकी जानकारी जी नशर की जाए, पर बरतानिया दी सरकारां जड़ियां खास करके कंजरवेटिव पार्टी जड़ी है वो इस तरह की जानकारी कोई पूरी तरह नशर कर तो झिझकती रही है। तो हुण क्योंकि बरतानिया दे विच लेबर पार्टी का राजनीतिक तौर पर दबदबा वध रहा, सिख भाईचारे का भी उत्थे दबदबा वध्या होया, तो हुण बरतानिया की सरकार दबा हेठ है, उन्होंने हुण भी पिछले दिन बरतानिया की संसद दे विच ही एक रिपोर्ट नशर की गई है जिहदे विच इस तरह के होर सबूत दिते गए हैं कि कुछ ना कुछ दाल विच काला जरूर है। तो आस करते हैं कि आने वाले समय च इस संबंधी बरतानिया की सरकार है जिहड़ी वह पूरी जानकारी जिहड़ी है लोगों के सामने रखेगी। जी माणक साहब, आम आदमी पार्टी तो सुखपाल सिंह खहरा पंजाब दे विच कसूते करदे नज़र आ रहे हैं। कारण यह कि 2015 के एक मामले के फाजिलका की माणयोग अदालत के वलों खहरे को समन जारी किया गया नशे के मामले की, यह गल हैगी है। खहरा निजी तौर के उत्ते आउंदे दिनों के पेश होणगे अदालत के, तुहानू बतौर पत्रकार की लगता कि खहरे का ते पंजाब दे विच आम आदमी पार्टी का इस विवाद करके किन्ना नुकसान होगा? टैणा जी, मैं समझदा कि इस विवाद नाल आम आदमी पार्टी दा नुकसान तो होएगा, उहदे विरुद्ध अपोजिशन पार्टियां नूं मुद्दा मिल गया,
ਅਤੇ ਉਹ ਇਹ ਪਾਰਟੀਆਂ ਕਹਿਣਗੀਆਂ ਕਿ ਤੁਸੀਂ ਵਿਧਾਨ ਸਭਾ ਚੋਣਾਂ ਦੇ ਵੇਲੇ ਅਤੇ ਉਸ ਤੋਂ ਵੀ ਪਹਿਲਾਂ ਵੱਡੀ ਪੱਧਰ 'ਤੇ ਜਿਹੜਾ ਨਸ਼ਿਆਂ ਦੇ ਖਿਲਾਫ਼ ਪ੍ਰਚਾਰ ਕਰਦੇ ਰਹੇ ਹਾਂ, ਖਾਸ ਕਰਕੇ ਅਕਾਲੀ ਨੇਤਾਵਾਂ ਨੂੰ ਨਿਸ਼ਾਨੇ 'ਤੇ ਲੈਂਦੇ ਰਹੇ ਹਾਂ, ਅਤੇ ਹੁਣ ਜਦੋਂ ਤੁਹਾਡੇ ਲੀਡਰ 'ਤੇ ਜਿਹੜੇ ਇਸ ਤਰ੍ਹਾਂ ਦੇ ਦੋਸ਼ ਲੱਗੇ ਆ, ਅਤੇ ਤੁਸੀਂ ਉਹਦੇ ਖਿਲਾਫ਼ ਕੀ ਕਾਰਵਾਈ ਕਰਨ ਜਾ ਰਹੇ ਹਾਂ, ਇਹਦੇ ਬਾਰੇ ਤੁਸੀਂ ਸਪਸ਼ਟੀਕਰਨ ਕਰੋ। ਅਤੇ ਬਾਕੀ ਟਹਿਣਾ ਜੀ, ਇੱਕ ਗੱਲ ਹੋਰ ਵੀ ਹੈ ਕਿ ਜਿਹੜੀਆਂ ਖੈਰੇ ਤੋਂ ਤਾਂ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਅਸਤੀਫਾ ਮੰਗ ਰਹੀਆਂ, ਕਾਂਗਰਸ ਵੀ ਮੰਗ ਰਹੀ ਹੈ, ਅਕਾਲੀ ਦਲ ਵਾਲੇ ਵੀ ਮੰਗ ਰਹੇ ਆ, ਪਰ ਬਹੁਤ ਸਾਰੇ ਜਿਹੜੇ ਕੇਸ ਤਾਂ ਅਜੇ ਵੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਆ ਉਹਨਾਂ 'ਤੇ ਵੀ ਚੱਲਦੇ ਆ, ਹੋਰ ਵੀ ਬਹੁਤ ਸਾਰੇ ਸਿਆਸਤਦਾਨਾਂ 'ਤੇ ਚੱਲਦੇ ਆ। ਅਤੇ ਜਾਂ ਤਾਂ ਇੱਦਾਂ ਦਾ ਕੋਈ ਅਨੁਸ਼ਾਸਨ ਬਣਾਉਣ, ਕੋਈ ਨਿਯਮ ਬਣਾਉਣ, ਕੋਈ ਕਾਇਦਾ ਕਾਨੂੰਨ ਬਣਾਉਣ ਕਿ ਜਿਨ੍ਹਾਂ ਦੇ ਖਿਲਾਫ਼ ਇਸ ਇਸ ਸ਼੍ਰੇਣੀ ਦੇ ਗੰਭੀਰ ਦੋਸ਼ ਲੱਗਣ, ਉਹ ਆਪਣੇ ਅਹੁਦੇ ਤੋਂ ਅਸਤੀਫੇ ਦੇਣਗੇ, ਖਾਸ ਕਰਕੇ ਸਰਕਾਰੀ ਅਹੁਦੇ ਨਹੀਂ ਰੱਖਣਗੇ। ਇਸ ਤਰ੍ਹਾਂ ਦੀ ਕੋਈ ਬਣਨੀ ਚਾਹੀਦੀ ਆਮ ਸਹਿਮਤੀ ਰਾਜਨੀਤਿਕ ਪਾਰਟੀਆਂ 'ਚ, ਨਹੀਂ ਤਾਂ ਜੇ ਇਸ ਤਰ੍ਹਾਂ ਦੀ ਨਹੀਂ ਬਣਦੀ, ਕੁਝ ਸਿਆਸਤਦਾਨਾਂ ਨੂੰ ਅਸੀਂ ਕਹੀ ਜਾਵਾਂਗੇ ਕਿ ਅਸਤੀਫਾ ਦਿਓ, ਕੁਝ ਜਿਹੜੇ ਅਸਤੀਫੇ ਦੇਣਗੇ ਹੀ ਨਹੀਂ, ਅਤੇ ਜਿਹੜੇ ਜਦੋਂ ਵਿਰੋਧੀ ਪਾਰਟੀ ਆਪ ਸੱਤਾ 'ਚ ਆ ਜਾਂਦੀ ਹੈ ਤਾਂ ਫਿਰ ਉਹਦਾ ਇਹਨਾਂ ਮਾਮਲਿਆਂ 'ਤੇ ਨਜ਼ਰੀਆ ਹੀ ਬਦਲ ਜਾਂਦਾ। ਇਹ ਭੰਬਲ ਭੂਸਾ ਇਸੇ ਤਰ੍ਹਾਂ ਪਿਆ ਰਹੇਗਾ ਇਹਦੇ ਬਾਰੇ 'ਚ। ਬਾਕੀ ਜਦੋਂ ਖਹਿਰਾ ਜਿਹੜੇ ਆ ਅਦਾਲਤ 'ਚ ਪੇਸ਼ ਹੋਣਗੇ, ਅਦਾਲਤ ਉਹਨਾਂ 'ਤੇ ਕੀ ਕਾਰਵਾਈ ਕਰਦੀ ਹੈ ਇਹਦੇ 'ਤੇ ਬਹੁਤ ਗੱਲ ਨਿਰਭਰ ਕਰੇਗੀ। ਜੇ ਤਾਂ ਉਹਨਾਂ ਦੇ ਖਿਲਾਫ਼ ਅਦਾਲਤੀ ਕਾਰਵਾਈ ਸ਼ੁਰੂ ਹੋ ਜਾਂਦੀ ਹੈ, ਗੰਭੀਰ ਦੋਸ਼ ਉਹਨਾਂ ਦੇ ਖਿਲਾਫ਼ ਲੱਗ ਜਾਂਦੇ ਆ, ਫਿਰ ਉਹਨਾਂ ਨੂੰ ਜਿਹੜਾ ਵਿਰੋਧੀ ਧਿਰ ਦੇ ਲੀਡਰ ਵਜੋਂ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪੈਣਾ। ਜੀ ਜੀ। ਅਤੇ ਮਾਨਕ ਸਾਹਿਬ, ਜੇ ਅਸੀਂ ਗੱਲ ਕਰੀਏ ਪੰਜਾਬ ਦੇ ਵਿੱਚ ਹੋ ਰਹੇ ਕਤਲੋਗਾਰ ਦੀ, ਤਾਂ ਹਰ ਰੋਜ਼ ਇੱਦਾਂ ਮਨ ਦੇ ਵਿੱਚ ਇੱਕ ਡਰ ਜਾਂ ਇੱਕ ਸਹਿਮ ਪਸਰਿਆ ਰਹਿੰਦਾ ਕਿ ਪਤਾ ਨਹੀਂ ਸਾਡੇ ਨਾਲ ਕੀ ਵਾਪਰ ਜਾਣਾ, ਕਿਉਂਕਿ ਸੈਰ ਦੇ ਉੱਤੇ ਜਾਂਦਾ ਬੰਦਾ, ਦਫ਼ਤਰ ਜਾਂਦਾ ਬੰਦਾ, ਬਾਜ਼ਾਰ ਜਾਂਦਾ ਬੰਦਾ, ਸਕੂਲ ਜਾਂਦਾ ਬੱਚਾ, ਕੋਈ ਵੀ ਖੁਦ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰ ਰਿਹਾ, ਭਾਵੇਂ ਸਰਕਾਰ ਬਦਲ ਗਈ ਪਰ ਹਾਲਾਤ ਨਹੀਂ ਬਦਲੇ। ਸੋ ਇਸ ਵਕਤ ਜਦੋਂ ਵਿਪਨ ਸ਼ਰਮਾ ਦੇ ਕਤਲਕਾਂਡ ਦਾ ਮਾਮਲਾ ਵੀ ਉਲਝਿਆ ਹੋਇਆ, ਆ ਇੱਕ ਮੇਕਅਪ ਆਰਟਿਸਟ ਆ ਜਿਹੜੀ ਕੁੜੀ ਗੀਤਾ ਬਰਾੜ, ਉਹਦਾ ਵੀ ਕਤਲ ਕਰ ਦਿੱਤਾ ਗਿਆ ਇੱਕ ਵਿਅਕਤੀ ਦੇ ਵੱਲੋਂ, ਕੀ ਕਹਿਣਾ ਚਾਹੋਗੇ ਪੰਜਾਬ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ? ਟਹਿਣਾ ਜੀ, ਇਹ ਮਾਹੌਲ ਬੜਾ ਚਿੰਤਾਜਨਕ ਹੈ। ਜਿਸ ਤਰ੍ਹਾਂ ਤੁਸੀਂ ਕਿਹਾ ਬਿਲਕੁਲ ਠੀਕ ਹੈ, ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ ਜਿਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਆ, ਜਿਸ ਤਰ੍ਹਾਂ ਇੱਕ ਭਾਈਚਾਰੇ ਨਾਲ ਸੰਬੰਧਿਤ ਬਹੁਤ ਸਾਰੇ ਲੀਡਰਾਂ ਦੇ ਕਤਲ ਹੋਏ ਆ, ਅਤੇ ਉਹਦੇ ਬਾਰੇ ਅਜੇ ਤੱਕ ਕੁਛ ਪੁਲਿਸ ਨੂੰ ਠੋਸ ਲੱਭਾ ਨਹੀਂ ਹੈਗਾ। ਇਹਦੇ ਨਾਲ ਅਨਿਸ਼ਚਿਤਾ, ਸੁਰੱਖਿਅਤਾ ਤਾਂ ਪੈਦਾ ਹੁੰਦੀ ਹੈ। ਬਾਕੀ ਟਹਿਣਾ ਜੀ, ਮੈਂ ਇਹ ਮਹਿਸੂਸ ਕਰਦਾ, ਬਲਕਿ ਕਈ ਵਾਰ ਜੇ ਅਸੀਂ ਬੋਲਦੇ ਅਤੇ ਲਿਖਦੇ ਵੀ ਰਹੇ ਹਾਂ ਕਿ ਪੰਜਾਬ ਦੀ ਜਿਹੜੀ ਪੁਲਿਸ ਆ ਉਹਦੀ ਪਹੁੰਚ ਜਿਹੜੀ ਪੇਸ਼ਾਵਰ ਨਹੀਂ ਰਹੀ, ਉਹਦੇ 'ਚ ਬਹੁਤ ਜ਼ਿਆਦਾ ਰਾਜਨੀਤਿਕ ਦਖਲ ਹੈ, ਅਤੇ ਉਹ ਸਿਰਫ ਸਿਆਸਤਦਾਨ ਜਿਹੜੇ ਖਾਸ ਕਰਕੇ ਸੱਤਾਧਾਰੀ ਹੁੰਦੇ ਆ ਉਹਨਾਂ ਦੇ ਹੁਕਮਾਂ 'ਤੇ ਕੰਮ ਕਰਦੀ ਆ, ਅਤੇ ਸੁਰੱਖਿਆ ਵੀ ਉਹਨਾਂ ਨੂੰ ਮੁਹੱਈਆ ਕਰਨ ਦੇ ਕੰਮ ਕਾਰ 'ਤੇ ਲੱਗੀ ਰਹਿੰਦੀ ਹੈ। ਜਿਹੜੇ ਆਮ ਲੋਕ ਆ ਉਹਨਾਂ ਦੀ ਜਿਹੜੀ ਸੁਰੱਖਿਆ ਕਰਨੀ ਆ ਉਹਦੇ ਵੱਲ ਬਹੁਤਾ ਧਿਆਨ ਨਹੀਂ ਦਿੱਤਾ ਜਾਂਦਾ। ਜੇ ਪੰਜਾਬ ਪੁਲਿਸ ਨੇ ਪੇਸ਼ਾਵਰ ਢੰਗ ਨਾਲ ਇੱਥੇ ਕੰਮ ਨਾ ਕੀਤਾ, ਜਿਹੜੇ ਦੋਸ਼ੀ ਆ, ਜਿਹੜੇ ਸਮਾਜ ਵਿਰੋਧੀ ਅਨਸਰ ਆ, ਜਾਂ ਦੇਸ਼ੀ ਵਿਦੇਸ਼ੀ ਜਿਹੜੀਆਂ ਤਾਕਤਾਂ ਇੱਥੇ ਹਾਲਾਤ ਵਿਗਾੜਨ ਲਈ ਯਤਨ ਕਰ ਰਹੀਆਂ, ਉਹਨਾਂ ਦੇ ਬਾਰੇ 'ਚ ਗਹਿਰਾਈ ਨਾਲ ਜਾਂਚ ਨਹੀਂ ਕੀਤੀ ਜਾਂਦੀ, ਪੰਜਾਬ ਪੁਲਿਸ ਦਾ ਜਿਹੜਾ ਸੂਈਆ ਵਿਭਾਗ ਹੈ ਉਹਨੂੰ ਚੁਸਤ ਦਰੁਸਤ ਨਹੀਂ ਕੀਤਾ ਜਾਂਦਾ, ਔਰ ਜਿਹੜੇ ਸਾਡੀਆਂ ਕੌਮੀ ਸੂਈਆ ਏਜੰਸੀਆਂ ਉਹਨਾਂ ਨਾਲ ਪੰਜਾਬ ਪੁਲਿਸ ਇਸ ਪੱਖ ਤੋਂ ਤਾਲਮੇਲ ਨਹੀਂ ਰੱਖਦੀ, ਤਾਂ ਇਸ ਤਰ੍ਹਾਂ ਦੇ ਕਤਲ ਹੋਰ ਹੁੰਦੇ ਰਹਿਣਗੇ ਅਤੇ ਪੰਜਾਬ ਪੁਲਿਸ ਦੇ ਹੱਥ ਖਾਲੀ ਰਹਿਣਗੇ। ਪੰਜਾਬ ਪੁਲਿਸ ਨੂੰ ਆਪਣੀ ਜਿਹੜੀ ਮੁੱਖ ਜਿਹੜੀ ਡਿਊਟੀ ਹੈ ਉਹਦੇ 'ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ। ਪੰਜਾਬ ਪੁਲਿਸ ਨੇ ਪੰਜਾਬ ਦੇ ਸਾਰੇ ਲੋਕਾਂ ਨੂੰ ਸੁਰੱਖਿਆ ਮੁਹੱਈਆ ਕਰਨੀ ਹੈ, ਸਾਰੇ ਲੋਕਾਂ ਦੇ ਕੰਮ ਆਉਣਾ, ਸਿਰਫ ਸੱਤਾਧਾਰੀ ਸਿਆਸਤਦਾਨਾਂ ਦੇ ਕੰਮ ਨਹੀਂ ਆਉਣਾ, ਅਤੇ ਨਾ ਹੀ ਸਿਆਸਤਦਾਨਾਂ ਦੇ ਦੇਸ਼ 'ਤੇ ਕਿਸੇ ਨੂੰ ਫੜ ਲਓ ਅਤੇ ਕਿਸੇ ਨੂੰ ਛੱਡ ਦਿਓ ਵਾਲਾ ਇਹ ਕੰਮ ਨਾਲ ਕੋਈ ਗੱਡੀ ਚੱਲਣੀ ਹੈ। ਜਦੋਂ ਤੱਕ ਪੰਜਾਬ ਪੁਲਿਸ ਆਪਣੇ ਕੰਮ ਕਰਨ ਦੇ ਢੰਗ ਤਰੀਕਿਆਂ 'ਚ ਸੋਧ ਨਹੀਂ ਕਰਦੀ, ਆਪਣੀ ਕਾਰਜਸ਼ੈਲੀ ਨਹੀਂ ਬਦਲਦੀ, ਉਦੋਂ ਤੱਕ ਲੋਕਾਂ ਦਾ ਪੰਜਾਬ ਪੁਲਿਸ 'ਚ ਭਰੋਸਾ ਵੀ ਬਹਾਲ ਨਹੀਂ ਹੋਣਾ। ਜੀ ਜੀ। ਮਾਨਕ ਸਾਹਿਬ, ਇਸ ਵਕਤ ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਦੇ ਮੈਂਬਰ ਆ, ਪਰ ਉਹ ਆਪਣੀ ਹੀ ਪਾਰਟੀ ਦੀ ਸਰਕਾਰ ਤੋਂ ਪੰਜਾਬ ਵਾਲੀ ਤੋਂ ਖੁਸ਼ ਨਹੀਂ ਨਜ਼ਰ ਆ ਰਹੇ। ਕੈਪਟਨ ਅਮਰਿੰਦਰ ਸਿੰਘ ਦੇ ਨਾਲ ਛੱਤੀ ਦਾ ਅੰਕੜਾ ਚੱਲਦਾ ਉਹਨਾਂ ਦਾ, ਭਾਵੇਂ ਉਹ ਬਾਹਰਮੁਖੀ ਗੱਲ ਇਹ ਨਾ ਜ਼ਾਹਰ ਕਰਨ, ਪਰ ਅੰਦਰ ਖਾਤੇ ਉਹਨਾਂ ਦੀ ਦਾਲ ਨਹੀਂ ਗਲਦੀ ਗੀ। ਅਤੇ ਹੁਣ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਤਾਂ ਰਾਹੁਲ ਗਾਂਧੀ ਹੋਰਾਂ ਨੂੰ ਕਈ ਵਾਰ ਇਹ ਬੇਨਤੀ ਕਰ ਚੁੱਕਿਆ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਫਲਾਣੇ ਫਲਾਣੇ ਬੰਦਿਆਂ ਦੇ ਉੱਤੇ ਕਾਰਵਾਈ ਦਾ ਵਾਅਦਾ ਕੀਤਾ ਸੀ, ਪਰ ਹਾਲੇ ਤੱਕ ਕੁਝ ਹੋਇਆ ਨਹੀਂ। ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮੈਂ 10 ਦੇ ਵਿੱਚੋਂ 5 ਅੰਕ ਦਿੰਦਾ ਮੌਜੂਦਾ ਸਰਕਾਰ ਨੂੰ। ਕੀ ਕਹਿਣਾ ਚਾਹੋਗੇ? ਟਹਿਣਾ ਜੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਜਿਹੜਾ ਬਾਜਵਾ ਦੀ ਕੈਪਟਨ ਅਮਰਿੰਦਰ ਸਿੰਘ ਨਾਲ ਬਣਦੀ ਨਹੀਂ ਹੈਗੀ, ਭਾਵੇਂ ਕੇਂਦਰ ਦੇ ਦਬਾਅ ਅਧੀਨ ਜਿਹੜਾ ਪ੍ਰਤਾਪ ਸਿੰਘ ਬਾਜਵਾ ਕਈ ਵਾਰ ਜਿਹੜਾ ਸੁਲਾ ਕੁਨ ਰੁੱਖ ਅਖਤਿਆਰ ਕਰਦੇ ਆ, ਕਈ ਵਾਰ ਆਪਣਾ ਦਾਅਵਾ ਵੀ ਛੱਡ ਦਿੰਦੇ ਆ, ਉਹਨਾਂ ਨੇ ਕਾਂਗਰਸ ਦੇ ਪ੍ਰਧਾਨ ਵਜੋਂ ਆਪਣਾ ਅਹੁਦਾ ਛੱਡ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਕੇਂਦਰੀ ਹਾਈਕਮਾਂਡ ਦੇ ਕਹੇ 'ਤੇ ਇਹ ਕਾਂਗਰਸ ਪ੍ਰਧਾਨ ਬਣਨ ਦਾ ਮੌਕਾ ਦਿੱਤਾ, ਫਿਰ ਉਹ ਤੋਂ ਬਾਅਦ ਉਹ ਮੁੱਖ ਮੰਤਰੀ ਬਣੇ, ਅਤੇ ਪ੍ਰਤਾਪ ਸਿੰਘ ਬਾਜਵਾ ਜਿਹੜਾ ਉਹ ਜਿਹੜੀ ਕੌਮੀ ਰਾਜਨੀਤੀ ਚਲੇ ਗਏ, ਜਿਹੜੇ ਰਾਜ ਸਭਾ ਦੇ ਮੈਂਬਰ ਬਣ ਗਏ ਅਤੇ ਉੱਥੇ ਆਪਣਾ ਰੋਲ ਅਦਾ ਕਰ ਰਹੇ ਆ, ਪਰ ਉਹ ਇਹ
ਆਸ ਲਾਈ ਬੈਠੇ ਸੀ ਜਿਹੜਾ 3 ਕੁ ਮਹੀਨੇ ਕਿਹਾ ਜਾਂਦਾ ਕਿ ਰਾਹੁਲ ਗਾਂਧੀ ਨੂੰ ਉਹਨਾਂ ਨੇ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਵੀ ਆਪਣਾ ਲਿਖ ਕੇ ਦਿੱਤਾ ਸੀ। ਉਹਨਾਂ ਦਾ ਯਤਨ ਇਹ ਸੀ, ਉਸ ਵੇਲੇ ਦਬਾਅ ਇਸ ਲਈ ਪਾ ਰਹੇ ਸੀ ਕਿ ਗੁਰਦਾਸਪੁਰ ਦੀ ਜਿਹੜੀ ਲੋਕ ਸਭਾ ਦੀ ਸੀਟ ਤੋਂ ਉਪਚੋਣ ਹੋਣੀ ਹੈ ਉਹ ਆਪਣੇ ਕਿਸੇ ਸੰਬੰਧੀ ਨੂੰ ਉਹਦੀ ਟਿਕਟ ਦਵਾਉਣਾ ਚਾਹੁੰਦੇ ਸੀ, ਇਸ ਕਰਕੇ ਉਹ ਉੱਤੇ ਦਬਾਅ ਪਾ ਰਹੇ ਸੀਗੇ। ਅਤੇ ਬਾਕੀ ਬਿਲਕੁਲ ਸਪੱਸ਼ਟ ਗੱਲ ਹੈ, ਕੈਪਟਨ ਅਮਰਿੰਦਰ ਸਿੰਘ ਅਤੇ ਪ੍ਰਤਾਪ ਸਿੰਘ ਬਾਜਵਾ ਦੇ ਦਰਮਿਆਨ ਰਾਜਨੀਤਿਕ ਮਤਭੇਦ ਵੀ ਆ ਅਤੇ ਵਿਅਕਤੀਗਤ ਸ਼ਖਸੀਅਤਾਂ ਦੇ ਮਤਭੇਦ ਵੀ ਆ, ਉਹ ਕਿਸੇ ਨਾ ਕਿਸੇ ਰੂਪ 'ਚ ਪ੍ਰਗਟ ਹੁੰਦੇ ਰਹਿੰਦੇ ਆ। ਜੀ ਜੀ, ਮਾਣਕ ਸਾਹਿਬ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਪਿਆਰੇ ਜੁਟੇ ਆ, ਰਾਜਪਾਲ ਵੀ ਪੀ ਸਿੰਘ ਬਦਨੌਰ ਦੇ ਨਾਲ ਮੁਲਾਕਾਤ ਕੀਤੀ ਹੈ। ਵੀ ਚੰਡੀਗੜ੍ਹ ਦੇ ਵਿੱਚ ਸਰਕਾਰੀ ਦਫ਼ਤਰਾਂ ਦੇ ਵਿੱਚ, ਗੈਰ ਸਰਕਾਰੀ ਦਫ਼ਤਰਾਂ ਦੇ ਵਿੱਚ ਵਧੀਕੀ ਕੀਤੀ ਜਾ ਰਹੀ ਹੈ, ਮਾਂ ਬੋਲੀ ਪੰਜਾਬੀ ਨੂੰ ਓਨਾ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ ਜਾ ਰਿਹਾ। ਅਤੇ ਹੁਣ ਆਪਾਂ ਜਾਣਦੇ ਹਾਂ ਕਿ ਸੁਰਜੀਤ ਪਾਤਰ ਹੋਰਾਂ ਦੇ ਵੱਲੋਂ, ਬਾਕੀ ਵੱਖ ਵੱਖ ਸ਼ਖਸੀਅਤਾਂ ਦੇ ਵੱਲੋਂ ਇਹਦੇ ਬਾਬਤ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ? ਕਹਿਣਾ ਜੀ, ਪਿਛਲੇ ਲੰਮੇ ਸਮੇਂ ਤੋਂ ਚੰਡੀਗੜ੍ਹ ਦੇ ਜਿਹੜੇ ਪੰਜਾਬੀ ਹੈ ਉਹ ਇਹ ਮੰਗ ਲਈ ਲੜਾਈ ਲੜਦੇ ਆ ਰਹੇ ਆ ਕਿ ਚੰਡੀਗੜ੍ਹ ਅਤੇ ਉਹਦੇ ਨਾਲ ਜਿਹੜੇ ਸੰਬੰਧਿਤ ਪਿੰਡ ਆ, ਜਿਹੜੇ 24 ਦੇ ਲਗਭਗ ਪਿੰਡ ਆ, ਉਹ ਸਾਰੇ ਪੰਜਾਬੀ ਭਾਸ਼ੀ ਜਿਹੜੇ ਪਿੰਡ ਹੈਗੇ ਆ। ਔਰ ਕੇਂਦਰ ਸਰਕਾਰ ਨੇ ਜਦੋਂ 1 ਨਵੰਬਰ 1966 ਨੂੰ ਪੰਜਾਬ ਅਤੇ ਹਰਿਆਣਾ ਦੋ ਨਵੇਂ ਰਾਜਾਂ ਦੀ ਸਥਾਪਨਾ ਕੀਤੀ ਅਤੇ ਰਾਜਧਾਨੀ ਚੰਡੀਗੜ੍ਹ ਨੂੰ ਜਿਹੜਾ ਕੇਂਦਰ ਪ੍ਰਸ਼ਾਸਿਤ ਇਲਾਕਾ ਕਰਾਰ ਦੇ ਦਿੱਤਾ, ਕੇਂਦਰ ਪ੍ਰਸ਼ਾਸਿਤ ਇਲਾਕਾ ਕਰਾਰ ਦੇਣ ਦੇ ਨਾਲ ਹੀ ਉੱਥੇ ਦੀ ਅਫਸਰਸ਼ਾਹੀ ਨੇ ਜਿਹੜਾ ਉਹ ਇਹ ਮੰਨ ਲਿਆ ਕਿ ਜਿਹੜਾ ਚੰਡੀਗੜ੍ਹ ਆ ਜਾਂ ਉਹਦੇ ਨਾਲ ਲੱਗਦੇ ਪਿੰਡ ਆ, ਇਹਨਾਂ ਦੀ ਭਾਸ਼ਾ ਹੁਣ ਅੰਗਰੇਜ਼ੀ ਹੋ ਗਈ ਹੈ, ਉਹਨਾਂ ਨੂੰ ਅੰਗਰੇਜ਼ੀ 'ਚ ਪ੍ਰਸ਼ਾਸਨ ਦੇਣਾ ਸ਼ੁਰੂ ਕਰ ਦਿੱਤਾ। ਸੋ ਇਹ ਬੜੀ ਵੱਡੀ ਜ਼ਿਆਦਤੀ ਅਤੇ ਲੋਕਾਂ ਨਾਲ ਇੱਕ ਮਜ਼ਾਕ ਆ ਕਿ ਇਹ ਜਿਹੜਾ ਅਣਵੰਡੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਔਰ ਚੰਡੀਗੜ੍ਹ ਪੰਜਾਬੀ ਬੋਲਦੇ 28 ਪਿੰਡ ਉਜਾੜ ਕੇ ਵਸਾਇਆ ਗਿਆ, 24 ਪਿੰਡ ਉਹਦੇ ਆਲੇ ਦੁਆਲੇ ਦੇ ਅਜੇ ਵੀ ਪੰਜਾਬੀ ਬੋਲਦੇ ਆ। ਜੇ ਉਹ ਕੇਂਦਰ ਪ੍ਰਸ਼ਾਸਿਤ ਇਲਾਕਾ ਵੀ ਬਣ ਗਿਆ, ਜੇ ਪੰਜਾਬ ਅਤੇ ਹਰਿਆਣੇ 'ਚ ਝਗੜਾ ਹੋ ਗਿਆ ਤਾਂ ਕੇਂਦਰ ਪ੍ਰਸ਼ਾਸਿਤ ਇਲਾਕਾ ਬਣ ਗਿਆ, ਅਤੇ ਇੱਕ ਦਿਨ 'ਚ ਲੋਕਾਂ ਦੀ ਭਾਸ਼ਾ ਕਿੱਦਾਂ ਬਦਲ ਗਈ, ਬੋਲੀ ਕਿੱਦਾਂ ਬਦਲ ਗਈ? ਇੱਕ ਬਹੁਤ ਵੱਡੀ ਜ਼ਿਆਦਤੀ ਹੈ, ਇਹਨੂੰ ਮੈਂ ਕਹਾਂਗਾ ਕਿ ਕੇਂਦਰ ਸਰਕਾਰ ਦਾ ਇਹ ਭਾਸ਼ਾਈ ਅੱਤਿਆਚਾਰ ਹੈ ਜਿਹੜਾ 51 ਸਾਲਾਂ ਤੋਂ ਉਹ ਚੰਡੀਗੜ੍ਹ ਦੇ ਲੋਕਾਂ 'ਤੇ ਕਰ ਰਹੀ ਹੈ ਅਤੇ ਹੁਣ ਲੋਕਾਂ ਨੂੰ ਇਹਦੀ ਸਮਝ ਲੱਗ ਗਈ ਹੈ। ਹੁਣ ਟਹਿਣਾ ਜੀ, ਲੋਕਾਂ ਨੂੰ ਇਹ ਸਮਝ ਲੱਗ ਗਈ ਹੈ ਕਿ ਦੇਸ਼ ਦੇ ਅੰਦਰ 7 ਕੇਂਦਰ ਪ੍ਰਸ਼ਾਸਿਤ ਇਲਾਕੇ ਆ, 7 ਵਿੱਚੋਂ 6 'ਚ ਤਾਂ ਕੰਮ ਕਾਜ ਜਿਹੜਾ ਉੱਥੇ ਦੀਆਂ ਸਥਾਨਕ ਬੋਲੀਆਂ 'ਚ ਹੋ ਰਿਹਾ ਅਤੇ ਚੰਡੀਗੜ੍ਹ 'ਤੇ ਸਿਰਫ ਅੰਗਰੇਜ਼ੀ ਠੋਸੀ ਹੋਈ ਹੈ। ਇਹ ਗੱਲ ਪਹਿਲਾਂ ਜਿਹੜੀ ਹੈ ਸਪੱਸ਼ਟ ਰੂਪ 'ਚ ਲੋਕਾਂ ਦੇ ਸਾਹਮਣੇ ਨਹੀਂ ਆਈ ਸੀ, ਹੁਣ ਜਦੋਂ ਇਹ ਗੱਲ ਲੋਕਾਂ ਦੇ ਸਾਹਮਣੇ ਆ ਗਈ ਹੈ ਤਾਂ ਨਾ ਹੁਣ ਕੇਂਦਰ ਸਰਕਾਰ ਕੋਲ ਇਹਦਾ ਜਵਾਬ ਆ, ਨਾ ਜਿਹੜਾ ਪੰਜਾਬ ਅਤੇ ਚੰਡੀਗੜ੍ਹ ਦਾ ਪ੍ਰਸ਼ਾਸਕ ਹੈਗਾ, ਗਵਰਨਰ ਆ ਜਿਹੜਾ ਪੰਜਾਬ ਦਾ, ਉਹਦੇ ਕੋਲ ਵੀ ਕੋਈ ਜਵਾਬ ਨਹੀਂ। ਇਸੇ ਹੁਣ ਲੋਕਾਂ 'ਚ ਚੇਤਨਾ ਵੱਧ ਰਹੀ ਆ, ਉੱਥੇ ਚੰਡੀਗੜ੍ਹ ਦੀਆਂ ਵੱਖ ਵੱਖ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਇਸ ਮੁੱਦੇ 'ਤੇ ਇੱਕਮੁੱਠ ਹੁੰਦੀਆਂ ਜਾ ਰਹੀਆਂ ਅਤੇ ਹੁਣ ਇਹਨਾਂ ਨੂੰ ਫਿਕਰ ਲੱਗਾ ਹੈ ਗਵਰਨਰ ਹਾਊਸ ਨੂੰ ਕਿ ਇਹ ਮਸਲੇ ਨਾਲ ਕਿੱਦਾਂ ਨਿਪਟਿਆ ਜਾਵੇ। ਹੁਣ ਗਵਰਨਰ ਨੇ 2 ਮਹੀਨੇ ਦਾ ਸਮਾਂ ਲਿਆ, ਉਹਦੇ 'ਚ ਕੀ ਹੁੰਦਾ ਕੀ ਨਹੀਂ ਹੁੰਦਾ ਪਤਾ ਲੱਗ ਜਾਏਗਾ, ਪਰ ਮੈਨੂੰ ਇਹ ਲੱਗਦਾ ਪੱਤਰਕਾਰ ਦੇ ਤੌਰ 'ਤੇ ਹੁਣ ਮਾਮਲਾ ਦਬਣ ਵਾਲਾ ਨਹੀਂ ਹੈਗਾ। ਚੰਡੀਗੜ੍ਹ ਦੀ ਪਹਿਲੀ ਭਾਸ਼ਾ ਇੱਕ ਨਾ ਇੱਕ ਦਿਨ ਪੰਜਾਬੀ ਬਣੇਗੀ, ਅਤੇ ਜਦੋਂ ਪਹਿਲੀ ਭਾਸ਼ਾ ਬਣ ਗਈ ਤਾਂ ਚੰਡੀਗੜ੍ਹ ਜਿਹੜਾ ਰਾਜਧਾਨੀ ਦਾ ਵਿਵਾਦ ਹੈ ਉਹ ਵੀ ਆਪਣੇ ਆਪ ਹੱਲ ਹੋ ਜਾਣਾ। ਜਦੋਂ ਇਹ ਸਾਬਤ ਹੋ ਜਾਏਗਾ, ਸਥਾਪਿਤ ਹੋ ਜਾਏਗਾ ਕਿ ਚੰਡੀਗੜ੍ਹ ਜਿਹੜਾ ਅਤੇ ਉਹਦੇ ਨਾਲ ਲੱਗਦੇ ਪਿੰਡ ਜਿਹੜੇ ਪੰਜਾਬੀ ਭਾਸ਼ੀ ਹੈ, ਅਤੇ ਫਿਰ ਉਹ ਹਰਿਆਣੇ 'ਚ ਤਾਂ ਜਾ ਹੀ ਨਹੀਂ ਸਕਦੇ। ਸਹੀ, ਹਰਿਆਣੇ ਦਾ ਤਾਂ ਵਿਵਾਦ ਫਿਰ ਸਕੱਤਰੇ ਦਾ ਰਹਿ ਗਿਆ, ਅਤੇ ਉਹਦੇ 'ਚੋਂ ਜੋ ਉਹਦਾ ਬਣਦਾ ਹਿੱਸਾ ਕੇਂਦਰ ਸਰਕਾਰ ਹਰਿਆਣੇ ਨੂੰ ਦੇਵੇ ਅਤੇ ਹਰਿਆਣਾ ਆਪਣੀ ਨਵੀਂ ਰਾਜਧਾਨੀ ਬਣਾਵੇ ਅਤੇ ਚੰਡੀਗੜ੍ਹ ਜਿਹੜਾ ਬਿਨਾਂ ਸ਼ਰਤ ਜਿਹੜਾ ਪੰਜਾਬ 'ਚ ਸ਼ਾਮਿਲ ਕੀਤਾ ਜਾਵੇ। ਬਿਲਕੁਲ ਸਹੀ। ਅਤੇ ਮਾਣਕ ਸਾਹਿਬ, ਮੇਲਾ ਗਦਰੀ ਬਾਬਿਆਂ ਦਾ ਸੰਪੰਨ ਹੋ ਗਿਆ, ਸਮਾਪਤ ਹੋ ਗਿਆ। ਹਰ ਵਾਰੀ ਆਪਾਂ ਜਾਣਦੇ ਹਾਂ ਕਿ ਬਹੁਤ ਜੋਸ਼ੋ ਖਰੋਸ਼ ਦੇ ਨਾਲ ਪੰਜਾਬ ਦੇ ਵੱਖ ਵੱਖ ਹਿੱਸਿਆਂ ਦੇ ਵਿੱਚੋਂ ਆ ਕੇ ਪੰਜਾਬੀ ਇਸ ਮੇਲੇ ਦੀ ਰੌਣਕ ਵਧਾਉਂਦੇ ਆ। ਇੱਥੇ ਕਿਤਾਬਾਂ ਦਾ ਮੇਲਾ ਲੱਗਦਾ, ਇੱਥੇ ਝੰਡੇ ਦਾ ਗੀਤ ਹੁੰਦਾ, ਇੱਥੇ ਭਾਸ਼ਣ ਮੁਕਾਬਲੇ ਹੁੰਦੇ ਆ, ਨਾਟਕਾਂ ਦੀ ਰਾਤ ਹੁੰਦੀ ਹੈ। ਇਸ ਮੇਲੇ ਦੇ ਬਾਰੇ ਕੀ ਕਹਿਣਾ ਚਾਹੋਗੇ? ਟਹਿਣਾ ਜੀ, ਮੈਂ ਸਮਝਦਾ ਇੱਕ ਇਹ ਬਹੁਤ ਹੀ ਪ੍ਰਗਤੀਸ਼ੀਲ ਮੇਲਾ ਹੈਗਾ, ਜਿਹੜੀ ਦੇਸ਼ ਦੀ ਜਿਹੜੀ ਸਮਾਜਵਾਦੀ ਲਹਿਰ ਆ, ਗਦਰੀ ਆ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਯਾਦ ਵਿੱਚ ਇਹ ਮੇਲਾ ਲਾਇਆ ਜਾਂਦਾ। ਇਹਦੇ ਵਿੱਚ ਕਿਤਾਬਾਂ ਦੇ ਸਟਾਲ ਲੱਗਦੇ ਆ, ਜਿਹੜੀ ਨਵੀਂ ਪੀੜ੍ਹੀ ਦੇ ਲੋਕ ਆ ਉੱਥੇ ਕਿਤਾਬਾਂ ਖਰੀਦਦੇ ਆ, ਸਾਹਿਤ ਨਾਲ ਜੁੜਦੇ ਆ। ਇਸ ਤੋਂ ਇਲਾਵਾ ਨਾਟਕ ਹੁੰਦੇ ਆ, ਉਹ ਵੀ ਜਿਹੜੇ ਨਵੀਂ ਪੀੜ੍ਹੀ ਦੇ ਲੋਕ ਆ, ਪੁਰਾਣੀ ਪੀੜ੍ਹੀ ਦੇ ਲੋਕ ਆ, ਨਾਟਕ ਦੇਖਦੇ ਆ। ਬਾਕੀ ਪ੍ਰਗਤੀਸ਼ੀਲ ਲਹਿਰ ਨਾਲ ਹੋਰ ਲੋਕ ਵੱਡੀ ਗਿਣਤੀ 'ਚ ਇੱਥੇ ਆਉਂਦੇ ਆ। ਪਰ ਨਾਲ ਨਾਲ ਟਾਉਣਾ ਜੀ, ਮੈਂ ਇਹ ਵੀ ਮਹਿਸੂਸ ਕਰਦਾ ਕਿ ਹੁਣ ਇਸ ਮੇਲੇ ਨੂੰ ਥੋੜ੍ਹਾ ਨਵਾਂ ਰੂਪ ਦੇਣਾ ਚਾਹੀਦਾ, ਜਿਹੜੀਆਂ ਕੌਮੀ ਪੱਧਰ ਦੀਆਂ ਅਜਿਹੀਆਂ ਜਿਹੜੀਆਂ ਸ਼ਖਸੀਅਤਾਂ ਨੂੰ ਇੱਥੇ ਲਿਆਂਦਾ ਜਾਣਾ ਚਾਹੀਦਾ, ਜਿਨ੍ਹਾਂ ਦੇ ਵਿਚਾਰ ਸੁਣਨ ਦੇ ਆਕਰਸ਼ਣ ਨਾਲ ਲੋਕ ਇੱਥੇ ਵੱਡੀ ਪੱਧਰ 'ਤੇ ਆਉਣ, ਅਤੇ ਨਾਟਕਾਂ ਦਾ ਵੀ ਪੱਧਰ ਜਿਹੜਾ ਉਸ ਵਧਾਉਣਾ ਅਤੇ ਜਿਹੜਾ ਚਾਹੀਦਾ, ਜਿਹੜੇ ਅੱਛੇ ਅੱਛੇ ਇਸ ਵੇਲੇ ਦੇ ਸਮਾਜਿਕ ਸਰੋਕਾਰ ਆ ਉਹਨਾਂ ਨਾਲ ਜੁੜੇ ਹੋਏ ਨਾਟਕ ਜਿਹੜੇ ਆ ਪੇਸ਼ ਹੋਣ, ਅਤੇ ਇਹਨਾਂ ਦੀ ਹੋਰ ਵੀ ਢੰਗ ਤਰੀਕੇ ਜਿਹੇ ਵਰਤਣੇ ਚਾਹੀਦੇ ਆ, ਜਿਹਨੂੰ ਵੱਧ ਤੋਂ ਵੱਧ ਲੋਕ ਇੱਥੇ ਆਉਣ ਅਤੇ ਕੁਝ ਸਮਾਂ ਬਿਤਾਉਣ,
ਅਤੇ ਕੁਝ ਚੰਗੀਆਂ ਯਾਦਾਂ ਅਤੇ ਕੁਝ ਚੰਗੇ ਸੰਸਕਾਰ ਲੈ ਕੇ ਇੱਥੋਂ ਜਾਣ ਅਤੇ ਮੇਲੇ ਦੇ ਜਿਹੜੇ ਪ੍ਰਬੰਧਕ ਆ, ਖਾਸ ਕਰਕੇ ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਹੈ, ਉਹਨੂੰ ਇਹਦੇ 'ਤੇ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਹੈ। ਇਹ ਮੇਲਾ ਹੌਲੀ ਹੌਲੀ ਆਪਣੀ ਕਿਤੇ ਚਮਕ ਨਾ ਗਵਾ ਬੈਠੇ, ਇਹਦਾ ਨਵੀਨੀਕਰਨ ਕਰਨਾ ਚਾਹੀਦਾ, ਇਹਨੂੰ ਨਵੀਂ ਪੀੜ੍ਹੀ ਨੂੰ ਇਹਦੇ ਨਾਲ ਕਿੱਦਾਂ ਜੋੜਨਾ, ਇਹਦੇ 'ਤੇ ਖਾਸ ਤੌਰ 'ਤੇ ਧਿਆਨ ਦਿੱਤਾ ਜਾਣਾ ਚਾਹੀਦਾ। ਮਾਨਕ ਸਾਹਿਬ, ਖਬਰਾਂ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਹੈ ਇਹ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਹਰ ਹਫ਼ਤੇ ਦੀ ਤਰ੍ਹਾਂ ਬਹੁਤ ਕੀਮਤੀ ਟਿੱਪਣੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ ਜੀ, ਧੰਨਵਾਦ।